ਹੈਲੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ ਟਿਊਬਕਾਸਟ 'ਤੇ। ਅੱਜ ਅਸੀਂ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗੇ ਕਿ ਤੁਸੀਂ ਜਿਹੜਾ 2 ਸਟੈਪ ਵੈਰੀਫਿਕੇਸ਼ਨ ਹੈ ਉਹਨੂੰ ਕਿੱਦਾਂ ਔਨ ਕਰ ਸਕਦੇ ਹੋ। ਅਤੇ ਉਸ ਲਈ ਅੱਜ ਮੈਂ ਵੀਡੀਓ ਬਣਾਉਣ ਜਾ ਰਿਹਾ ਵਾਂ ਅਤੇ ਆਈ ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਚਲੋ, ਇਹ ਵੀਡੀਓ ਸੇਫਟੀ ਵਾਸਤੇ ਬਹੁਤ ਜ਼ਰੂਰੀ ਹੈ। ਜਿਨ੍ਹਾਂ ਦੀ ਵੀ ਜੀਮੇਲ ਆਈ ਡੀ ਹੈਗੀ ਆ ਉਹ ਪਲੀਜ਼ ਇਹ ਸੇਫਟੀ ਨੂੰ ਮਤਲਬ ਕਿ ਔਨ ਕਰੋ, ਤਾਂ ਕਿ ਤੁਹਾਡੀ ਜਿਹੜੀ ਈਮੇਲ ਅਕਾਊਂਟ ਹੈਗਾ ਉਹ ਹੋਰ ਸੇਫਟੀ ਪ੍ਰੋਵਾਈਡ ਹੋ ਸਕੇ ਉਹਨੂੰ। ਅਤੇ ਚਲੋ ਮਿਲਦੇ ਹਾਂ। ਚਲੋ ਆਇਓ ਵੀਡੀਓ ਦੇ ਵਿੱਚ ਸਟੈਪ ਬਾਏ ਸਟੈਪ ਫੋਲੋ ਕਰੋ, ਤੁਸੀਂ ਆਪਣਾ 2 ਸਟੈਪ ਵੈਰੀਫਿਕੇਸ਼ਨ ਕਿੱਦਾਂ ਔਨ ਕਰ ਸਕਦੇ ਹੋ। ਆ ਵੀਡੀਓ ਦੇ ਵਿੱਚ ਤੁਹਾਨੂੰ ਐਕਸਪਲੇਨ ਕੀਤਾ ਜਾਏਗਾ। ਸਾਰਿਆਂ ਨੂੰ ਪਿਆਰ ਭਰੀ ਹੈ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਹੁਤ ਬਹੁਤ ਟਿਊਬਕਾਸਟ ਚੈਨਲ ਦੇ ਉੱਤੇ। ਅਤੇ ਜਿਹੜੀ ਅੱਜ ਦੀ ਵੀਡੀਓ ਬਣਾਉਣ ਜਾ ਰਿਹਾ ਵਾਂ ਕਿ ਜਿੱਦਾਂ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਮੈਂ ਤੁਹਾਨੂੰ 2 ਸਟੈਪ ਜਿਹੜਾ ਵੈਰੀਫਿਕੇਸ਼ਨ ਮੈਥਡ ਹੁੰਦਾ ਉਹ ਜੀਮੇਲ ਦਾ, ਉਹ ਵੀ ਅਸੀਂ ਅੱਜ ਮਤਲਬ ਕਿ ਤੁਹਾਨੂੰ ਐਕਸਪਲੇਨ ਕਰਾਂਗੇ। ਅਤੇ ਅੱਜ ਉਹਦੀ ਵੀਡੀਓ ਅਸੀਂ ਮਤਲਬ ਕਿ ਬਣਾਉਣ ਜਾ ਰਹੇ ਹਾਂ। ਅਤੇ ਆ ਜਾਓ, ਫੋਲੋ ਈਜ਼ੀ ਸਟੈਪ ਹੈ, ਸਾਰੇ ਫੋਲੋ ਕਰੋ ਅਤੇ ਤੁਸੀਂ ਆਟੋਮੈਟਿਕਲੀ ਆਪਣਾ ਜਿਹੜਾ ਈਮੇਲ ਅਕਾਊਂਟ ਹੈ ਉਹਨੂੰ ਹੋਰ ਸੇਫਟੀ ਲਈ ਯੂਜ਼ ਕਰ ਸਕਦੇ ਹੋ ਅਤੇ ਉਹਦੇ ਲਈ ਫਿਰ ਹੋਰ ਸਿਕਿਉਰਿਟੀ ਵਧਾ ਸਕਦੇ ਹੋ। ਅਤੇ ਅੱਜ ਫੋਲੋ ਦਾ ਸਟੈਪ ਅਤੇ ਸਿੱਖੋ ਅੱਜ ਕਿੱਦਾਂ ਤੁਸੀਂ ਜਿਹੜਾ 2 ਸਟੈਪ ਵੈਰੀਫਿਕੇਸ਼ਨ ਹੈ ਆਪਣੀ ਈਮੇਲ ਆਈ ਡੀ 'ਚ ਐਕਟੀਵੇਟ ਕਰ ਸਕਦੇ ਹੋ। ਚਲੋ ਆ ਜਾਓ, ਪਹਿਲਾਂ ਕਰੋ ਬਰਾਊਜ਼ਰ ਓਪਨ ਜਿਹੜਾ ਵੀ ਤੁਹਾਡੇ ਕੋਲ ਹੈਗਾ। ਮੈਂ ਕਰਦਾ ਕ੍ਰੋਮ ਯੂਜ਼, ਕ੍ਰੋਮ ਮੇਰੇ ਲਈ ਈਜ਼ੀ ਹੈ ਅਤੇ ਆਲਰੇਡੀ ਜਿਹੜਾ ਵਰਕ ਵੀ ਫਾਸਟ ਕਰਦਾ, ਇਸ ਲਈ ਮੈਂ ਜ਼ਿਆਦਾ ਕ੍ਰੋਮ ਯੂਜ਼ ਕਰਦਾ ਵਾਂ। ਇੱਥੇ ਲਿਖੋ, ਇੱਥੇ ਆ ਜਾਓ ਜੀਮੇਲ 'ਤੇ। ਸੋ ਟਰਾਂਸਲੇਟ 'ਤੇ ਫਿਰ ਉਹਦੇ ਵਿੱਚ ਤੁਸੀਂ ਆਪਣੀ ਜਿੱਦਾਂ ਮਰਜ਼ੀ ਆਪਣੀ ਜਿਹੜੀ ਤੁਹਾਡੀ ਗੂਗਲ ਦੀ ਆਈ ਡੀ ਆ, ਤੁਸੀਂ ਆਪਣੀ ਗੂਗਲ ਦੀ ਆਈ ਡੀ ਜਿਹੜੀ ਵੀ ਜੀਮੇਲ ਦਾ ਅਕਾਊਂਟ ਬਣਾਇਆ ਹੋਏਗਾ ਉਹ 'ਤੇ ਟੱਚ ਕਰੋ। ਪਹਿਲਾਂ ਉਹਨੂੰ ਤੁਸੀਂ ਪਾਸਵਰਡ ਅਨਗੇਮ ਕਰਨਾ, ਪਾਸਵਰਡ ਜਿੱਦਾਂ ਵੀ ਹੈਗਾ ਤੁਹਾਡਾ ਪਾਸਵਰਡ ਹੈ ਤੁਸੀਂ ਆਲਰੇਡੀ ਉਹਨੂੰ ਯੂਜ਼ ਕਰਨਾ। ਸੋ ਇੱਥੇ ਐਂਟਰ ਪਾਸਵਰਡ ਜਿਹੜਾ ਸੀ ਪਿਛਲੀ ਵਾਰੀ ਐਂਟਰ ਤੁਹਾਨੂੰ ਪਾਸਵਰਡ ਸਟਰੋਂਗ ਬਣਾਉਣਾ ਦਿਖਾਇਆ ਸੀ, ਆਪਣਾ ਪਾਸਵਰਡ ਐਂਟਰ ਕਰੋ ਅਤੇ ਫਿਰ ਆਣ ਕੇ ਲੌਗਇਨ ਕਰ ਲਓ। ਪਤਾ ਨਹੀਂ ਸ਼ਾਇਦ ਤੁਹਾਡੇ ਵੀ ਨੋਰਮਲ ਹੈ ਜਾਂ ਨਹੀਂ, ਪਤਾ ਨਹੀਂ ਫਰਦਰ ਕਿਉਂ ਆਉਂਦਾ ਪਿਆ, ਕਿਉਂਕਿ ਕਈ ਵਾਰੀ ਸਾਈਨ ਇਨ ਆਉਂਦਾ ਅਤੇ ਕਈ ਵਾਰੀ ਲੌਗਇਨ ਆਉਂਦਾ ਹੈ, ਪਰ ਐਤਕੀ ਫਰਦਰ ਵੀ ਆਉਂਦਾ ਪਿਆ, ਆਈ ਡੋਂਟ ਨੋ। ਅਤੇ ਉਸ ਤੋਂ ਬਾਅਦ ਫਿਰ ਜਿੱਦਾਂ ਅਸੀਂ ਪਹਿਲਾਂ ਪਿਛਲੇ ਸਟੈਪ ਕੀਤੇ ਸੀ, ਕਿਉਂਕਿ ਜਿਹੜਾ 2 ਸਟੈਪ ਵੈਰੀਫਿਕੇਸ਼ਨ ਹੈਗਾ ਇਹ ਵੀ ਹੈਗਾ ਕਿ ਆਲਰੇਡੀ ਤੁਹਾਡੀ ਸਿਕਿਉਰਿਟੀ ਜਿਹੜੀ ਐਕਸਟਰਾ ਐਕਟੀਵੇਟ ਕਰਨ ਵਾਸਤੇ ਤੁਹਾਡੀ ਈਮੇਲ ਨੂੰ ਹੋਰ ਸੇਫਟੀ ਪ੍ਰੋਵਾਈਡ ਕਰਨ ਦੇ ਲਈ। ਅਤੇ ਆਲਰੇਡੀ ਤੁਸੀਂ ਜਿੱਦਾਂ ਤੁਹਾਨੂੰ ਕਿਹਾ ਸੀ ਪਹਿਲਾਂ, ਜਿੱਥੇ ਤੁਹਾਡਾ ਆਉਂਦਾ ਹੋਏਗਾ ਸਾਈਨ, ਤੁਸੀਂ ਇੱਥੇ ਕਲਿੱਕ ਕਰੋਗੇ, ਮੈਨੇਜ ਯੂਰ ਗੂਗਲ ਅਕਾਊਂਟ। ਫਿਰ ਤੋਂ ਤੁਹਾਡੇ ਆਟੋਮੈਟਿਕਲੀ ਪਰਸਨਲ ਇਨਫੋ, ਡਾਟਾ ਐਂਡ ਪ੍ਰਾਈਵੇਸੀ, ਸਿਕਿਉਰਿਟੀ ਪਰਪਸ, ਫਿਰ ਆਪਣਾ ਸਿਕਿਉਰਿਟੀ ਵਿੱਚ ਤੁਸੀਂ ਕਲਿੱਕ ਕਰੋਗੇ। ਸਿਕਿਉਰਿਟੀ 'ਚ ਤੁਸੀਂ ਜਾਓਗੇ ਅਤੇ ਆਟੋਮੈਟਿਕ ਤੁਹਾਨੂੰ ਕਿੰਨੇ ਸਟੈਪ ਮਿਲ ਜਾਂਦੇ ਨੇ ਨਾ। ਤੁਸੀਂ ਆਪਣਾ ਫ਼ੋਨ ਨੰਬਰ ਐਂਟਰ ਕਰੋ, ਜੇ ਤੁਸੀਂ ਫ਼ੋਨ ਨੰਬਰ ਐਂਟਰ ਕਰਨਾ 2 ਸਟੈਪ ਵੈਰੀਫਿਕੇਸ਼ਨ ਤੁਸੀਂ ਦੇ ਸਕਦੇ ਹੋ। ਰੀਸੈਂਟਲੀ ਇਨਫੋਰਮੇਸ਼ਨ ਇੱਥੇ ਤੁਸੀਂ ਦੇ ਸਕਦੇ ਹੋ 2 ਸਟੈਪ ਵੈਰੀਫਿਕੇਸ਼ਨ ਇਜ਼ ਆਫ। ਹੁਣ ਜੇ ਇਹਨੂੰ ਮੈਂ ਔਨ ਕਰਨਾ ਅਤੇ ਮੈਨੂੰ ਜਿਹੜਾ ਵੈਰੀਫਿਕੇਸ਼ਨ ਲਈ ਆਪਣਾ ਜਾਂ ਤਾਂ ਫ਼ੋਨ ਨੰਬਰ ਐਡ ਕਰਨਾ ਪਏਗਾ ਜਾਂ ਰਿਕਵਰੀ ਈਮੇਲ ਐਡਰੈਸ। ਰਿਕਵਰੀ ਈਮੇਲ ਐਡਰੈਸ ਮੈਂ ਐਡ ਕੀਤੀ ਸੀ ਪਰ ਉਹ ਤੱਕ ਵੈਰੀਫਾਈ ਨਹੀਂ ਹੋਈ, ਮੈਨੂੰ ਚੈੱਕਆਊਟ ਕਰਨੀ ਪੈਣੀ ਹੁਣ ਮੈਂ ਚੈੱਕਆਊਟ ਪਹਿਲਾਂ ਵੈਰੀਫਾਈ ਕਰ ਲੈਂਦੇ ਈਮੇਲ। ਉਹਨਾਂ ਨੇ ਮੇਰੀ ਜਿਹੜੀ ਈਮੇਲ ਐਡਰੈਸ ਹੈ ਉਹ 'ਤੇ ਵੈਰੀਫਾਈ ਕੋਈ ਕੋਡ ਭੇਜਿਆ ਹੋਏਗਾ, ਮੈਂ ਹੁਣੇ ਇਸ ਟਾਈਮ ਚੈੱਕ ਕਰਕੇ ਵੈਰੀਫਾਈ ਕੋਡ ਤੁਹਾਨੂੰ ਮੇਰੀ ਪਰਸਨਲ ਆਈ ਡੀ ਆ। ਤੁਹਾਨੂੰ ਜਿਹੜੀ ਆਈ ਡੀ ਆ ਉਹ 'ਤੇ ਕੋਡ ਆਇਆ ਹੋਏਗਾ ਗੂਗਲ ਦਾ, ਮੈਂ ਤੁਹਾਨੂੰ ਸ਼ੋਅ ਕਰਾ ਦਿੰਦਾ। ਮੇਰੀ ਆਈ ਡੀ ਦਾ ਜਿਹੜਾ ਕੋਡ ਹੈ ਉਹ ਆ ਗਿਆ, ਵੈਰੀਫਿਕੇਸ਼ਨ ਕੋਡ। ਮੈਂ ਤੇ ਫਿਲ ਆਊਟ ਕਰਾਂਗਾ, ਤੁਸੀਂ ਆਲਰੇਡੀ ਨੂੰ ਫਿਲ ਆਊਟ ਕਰ ਦੇਣਾ 392620। ਓਕੇ, ਐਂਟਰ 'ਤੇ ਕਲਿੱਕ ਕਰ ਦਿਓ। ਜਿਹੜੀ ਮੇਰੀ ਈਮੇਲ ਐਡਰੈਸ ਹੈ ਉਹ ਵੈਰੀਫਾਈ ਹੋ ਗਈ ਹੈ।
ਤੁਸੀਂ ਆਲਰੇਡੀ ਜੇ ਨੀਚੇ ਆ ਕੇ ਦੇਖੋਗੇ, ਹੁਣ ਇੱਥੇ ਇੱਦਾਂ ਦਾ ਸਾਈਨ ਨਹੀਂ ਆ ਰਿਹਾ, ਜਿਹੜਾ ਆਲਰੇਡੀ ਹੈ, ਜਿਹੜੀ ਮੇਰੀ ਆਈਡੀ ਹੈ ਆਟੋਮੈਟਿਕਲੀ ਉਹ ਜਿਹੜੀ ਵੈਰੀਫਾਈ ਹੋ ਗਈ ਹੈ। 2 ਸਟੈਪ ਨੂੰ ਔਨ ਕਰਨ ਵਾਸਤੇ ਅਸੀਂ 2 ਸਟੈਪ 'ਤੇ ਨੋਟੀਫਿਕੇਸ਼ਨ 'ਤੇ ਕਲਿੱਕ ਕਰਾਂਗੇ। ਫਿਰ ਇੱਥੇ ਉਹ ਪ੍ਰੋਟੈਕਸ਼ਨ ਵਾਸਤੇ ਉਹ ਸਾਨੂੰ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦੇਗਾ, ਜਿਹੜੀ ਪ੍ਰੋਟੋਕੋਲ ਹੁੰਦੀ ਪ੍ਰੋਟੈਕਟ ਯੂਅਰ ਅਕਾਊਂਟ ਵਿਦ 2 ਸਟੈਪ ਵੈਰੀਫਿਕੇਸ਼ਨ। ਫਿਰ ਉਹ ਦੱਸੇਗਾ ਸਿਕਿਉਰਿਟੀ ਮੇਡ ਈਜ਼ੀ, ਕਿ ਤੁਹਾਡੇ ਲਈ ਕਿਤੇ ਵੀ ਜੇ ਕੋਈ ਵੀ ਤੁਹਾਡਾ ਅਕਾਊਂਟ ਦੇ ਵਿੱਚ ਸਾਈਨ ਇਨ ਕਰਦਾ, ਤੁਹਾਨੂੰ ਇਹ 2 ਸਟੈਪ ਦੇ ਮੈਥਡ ਨਾਲੋਂ ਤੁਹਾਨੂੰ ਪਰਮਿਸ਼ਨ ਚਾਹੀਦੀ ਹੁੰਦੀ ਹੈ। ਉਹਦੇ ਵਿੱਚ ਤੁਸੀਂ ਆਪਣਾ ਫ਼ੋਨ ਨੰਬਰ ਵੀ ਯੂਜ਼ ਕਰ ਸਕਦੇ ਹੋ, ਜੋ ਆਪਣਾ ਸੈਕਿੰਡ ਈਮੇਲ ਯੂਜ਼ ਕਰ ਸਕਦੇ ਹੋ। ਫਿਰ ਉਹਦੇ ਵਿੱਚ ਹਮੇਸ਼ਾ ਤੁਹਾਨੂੰ ਪਹਿਲਾਂ ਨੋਟੀਫਿਕੇਸ਼ਨ ਆਉਂਦਾ ਕਿ ਤੁਸੀਂ ਉਹਨੂੰ ਅਪਰੂਵ ਕਰੋਗੇ, ਅਪਰੂਵਲ ਦਿਓਗੇ, ਅਤੇ ਫਿਰ ਹੀ ਤੁਹਾਡੇ ਕਿਸੇ ਵੀ ਲੈਪਟਾਪ ਦੇ ਵਿੱਚ ਜਾਂ ਕਿਸੇ ਵੀ ਫ਼ੋਨ ਦੇ ਵਿੱਚ ਫਿਰ ਹੀ ਸਾਈਨ ਇਨ ਹੋਏਗਾ। ਹੁਣ ਚਲੋ ਇਹਨੂੰ ਦੇਖਦੇ ਹਾਂ ਇਹਦਾ ਅਗਲਾ ਸਟੈਪ ਕੀ ਆ। ਮੈਨੂੰ ਤਾਂ ਫੋਟੋ ਮੈਨੂੰ ਇੱਧਰ ਕਰਨੀ ਪੈਣੀ ਯਾਰ। ਹੁਣ ਦੇਖਾਂਗੇ ਇੱਥੇ ਆ ਕੇ ਗੈਟ ਸਟਾਰਟਡ ਤੇ ਕਲਿੱਕ ਕਰ ਦਿਓ। ਹੁਣ ਫਿਰ ਮੈਨੂੰ ਆਪਣੀ ਵੀਡੀਓ ਚੱਕ ਕੇ ਸਾਈਡ 'ਤੇ ਲੈ ਕੇ ਜਾਣੀ ਪੈਣੀ ਹੈ। ਆਲਰੇਡੀ ਹੁਣ ਉਹ ਮੇਰੇ ਕੋਲ ਨੰਬਰ ਮੰਗਦਾ ਪਿਆ, ਜਿਹੜਾ ਜਰਮਨ ਦਾ ਨੰਬਰ ਹੈ। ਵੈਰੀਫਿਕੇਸ਼ਨ ਵਾਸਤੇ ਕੋਈ ਵੀ ਉਹ ਜਰਮਨ ਦਾ ਨੰਬਰ ਜਿਹੜਾ ਮੰਗਦਾ ਪਿਆ, ਕਿ ਜਿਹੜਾ ਮੈਂ ਆਪਣਾ ਪਰਸਨਲੀ ਨੰਬਰ ਯੂਜ਼ ਕਰਦਾ ਵਾਂ, ਉਹ ਮੈਨੂੰ ਉੱਥੇ ਫਿਲ ਆਊਟ ਕਰਨਾ ਪੈਣਾ। ਹੁਣ ਇਸ ਟਾਈਮ ਮੈਨੂੰ ਆਪਣਾ ਨੰਬਰ ਯਾਦ ਨਹੀਂ ਹੈਗਾ, ਮੈਨੂੰ ਆਲਰੇਡੀ ਚੈੱਕ ਆਊਟ ਕਰਨਾ ਪੈਣਾ। ਸੋ ਫੇਸ ਅਤੇ ਮੈਂ ਜਸਟ ਆਪਣਾ, ਜੇ ਤੁਸੀਂ ਇੰਡੀਆ ਦੇ ਵਿੱਚ ਰਹਿੰਦੇ ਹੋ ਤੁਸੀਂ ਆਪਣਾ ਇੰਡੀਅਨ ਨੰਬਰ ਵੀ ਇੱਥੇ ਯੂਜ਼ ਕਰਦੇ ਹੋ। ਹੁਣ ਇਸ ਟਾਈਮ ਮੇਰੇ ਕੋਲ ਇੰਡੀਅਨ ਨੰਬਰ ਨਹੀਂ ਹੈਗਾ, ਮੈਂ ਜਰਮਨ ਦੀ ਸਿਮ ਕਾਰਡ ਹੈ ਮੇਰੇ ਕੋਲ ਆਲਰੇਡੀ, ਅਤੇ ਮੈਂ ਇੱਥੇ ਐਡ ਐਜ਼ ਏ ਜਰਮਨ ਨੰਬਰ ਐਡ ਕਰਾਂਗਾ। ਇਹ ਨੰਬਰ ਮੈਂ ਕੀ ਕਹਿੰਦੇ ਨੇ, ਮੇਰਾ ਫਰੈਂਡ ਸੀ, ਉਹਨੇ ਮੈਨੂੰ ਨੰਬਰ ਇਹ ਦਿੱਤਾ ਸੀ। ਸਿਰਫ ਮੈਂ ਥੋੜ੍ਹਾ ਟਾਈਮ ਆ ਨੰਬਰ ਲਈ ਇਹਨੂੰ ਸਿਰਫ ਲਾਸਟ ਦੇ ਵਿੱਚ ਜਿੱਦਾਂ ਕਹਿੰਦਾ ਕਿ ਵਾਹਿਗੁਰੂ ਤੇਰਾ ਹੀ ਤੇਰਾ ਸਾਰਾ ਕੁਛ 13 ਅਤੇ ਇਸ ਲਈ ਮੈਂ ਨੰਬਰ ਐਡ ਮੈਨੂੰ ਲੱਭਾ ਸੀ ਐਕਸਟਰਾ, ਜਿਹੜਾ ਫੀਡ ਇਜ਼ ਐਂਡ ਦੇ ਵਿੱਚ ਜੇ 13 ਆਉਂਦਾ ਸੀ, ਅਤੇ ਫਿਰ ਮੈਂ ਆਲਰੇਡੀ ਪਿਕਅਪ ਕਰ ਲਿਆ ਸੀ ਆਪਣਾ ਪਰਸਨਲ ਨੰਬਰ, ਜਿੱਦਾਂ ਫਿਲ ਆਊਟ ਕਰ ਲਿਆ। ਫਿਰ ਆਲਰੇਡੀ ਮੈਨੂੰ ਮੈਂ ਇੱਥੇ ਲੈ ਜਾਂਦਾ ਨਹੀਂ, ਫਿਰ ਆਲਰੇਡੀ ਉਹ ਦੱਸਦਾ ਪਿਆ ਹੁਣ ਕਿ ਇੱਥੇ ਪਹਿਲਾਂ 3 ਸਟੈਪ ਨੇ ਉਹਦੇ। ਨੈਕਸਟ ਓਕੇ, ਉਹਨੇ ਕੋਡ ਸੈਂਡ ਕੀਤਾ, ਹੁਣ ਮੈਨੂੰ ਚੈੱਕ ਆਊਟ ਕਰਨਾ ਪੈਣਾ। ਤੁਸੀਂ ਦੇਖ ਸਕਦੇ ਹੋ ਮੈਨੂੰ ਮੇਰੇ ਦੂਸਰੇ ਫ਼ੋਨ 'ਤੇ ਆਟੋਮੈਟਿਕਲੀ ਮੈਸੇਜ ਆ ਗਿਆ, ਜਿਹੜਾ ਪਿੰਨ ਕੋਡ ਹੈਗਾ, ਅਤੇ ਮੈਂ ਪਿੰਨ ਕੋਡ ਐਡ ਕਰਾਂਗਾ 01139 ਯੂਜ਼ ਕਰਕੇ। ਫਿਰ ਮੈਂ ਸੈਕਿੰਡ ਸਟੈਪ ਤੋਂ ਥਰਡ ਸਟੈਪ ਦੇ ਵਿੱਚ ਜਾਵਾਂਗਾ। ਓਕੇ, ਫਿਰ ਉਹਦੇ ਵਿੱਚ ਉਹਨਾਂ ਤੁਹਾਨੂੰ ਸੈਕਿੰਡ ਸਟੈਪ ਦੇ ਵਿੱਚ ਵੈਰੀਫਾਈ ਕਰ ਲਿਆ ਤੁਹਾਡਾ ਫ਼ੋਨ ਨੰਬਰ ਆਲਰੇਡੀ, ਅਤੇ ਉਹਦੇ ਥਰਡ ਸਟੈਪ ਦੇ ਵਿੱਚ ਦੱਸਦਾ ਇਸ ਵਰਕ ਇਟ, ਅਤੇ ਜਿਹੜਾ ਤੁਹਾਡਾ ਉਹ ਟੂਬਕਾਸਟ ਉਹ ਜਿਹੜਾ ਨੰਬਰ ਹੈ ਉਹ ਵੈਲਿਡ ਹੈ, ਉਹ ਵਰਕ ਕਰਦਾ ਪਿਆ, ਉਹਦੇ 'ਤੇ ਮੈਸੇਜ ਤੁਹਾਨੂੰ ਆ ਰਿਹਾ। ਅਤੇ ਸਿਰਫ ਬਸ ਇੰਨਾ ਕਿੰਨਾ ਵੈਰੀਫਾਈ ਕਰਨਾ, ਅਤੇ ਆਲਰੇਡੀ ਤੁਸੀਂ ਟਰਨ ਔਨ ਕਰ ਸਕਦੇ ਹੋ। ਫਿਰ ਆਲਰੇਡੀ ਟਰਨ ਔਨ ਕਰੋਗੇ ਅਤੇ ਤੁਹਾਡਾ ਜਿਹੜਾ ਸੈਕਿੰਡ ਵੈਰੀਫਿਕੇਸ਼ਨ ਹੈ ਔਨ ਹੋ ਜਾਏਗਾ। ਮੈਂ ਥੱਲੇ ਲੈ ਇਹਨਾਂ ਨੂੰ, ਹੁਣ ਤੁਸੀਂ ਚੈੱਕ ਕਰਦੇ ਪਏ ਹੋ ਉੱਥੇ ਗ੍ਰੀਨ ਲਾਈਨ ਆ ਚੁੱਕੀ ਹੈ, ਅਤੇ ਮੇਰਾ ਫ਼ੋਨ ਨੰਬਰ ਵੀ ਆਉਂਦਾ ਪਿਆ ਉੱਥੇ, ਮੈਂ ਉਹਨੂੰ ਵੀ ਬਾਅਦ 'ਚ ਮੈਨੂੰ ਕਲੀਨ ਕਰਨਾ ਪੈਣਾ। ਅਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਆਲਰੇਡੀ ਸੈਕਿੰਡ ਵੈਰੀਫਿਕੇਸ਼ਨ ਦੇ ਵਿੱਚ ਟਿਕ ਮਾਰਕ ਹੋ ਗਿਆ। ਹੁਣ ਤੁਸੀਂ ਤੁਹਾਡਾ ਜਿਹੜਾ ਈਮੇਲ ਐਡਰੈਸ 'ਤੇ ਆ ਸੈਕਿੰਡ ਸਟੈਪ ਵੈਰੀਫਿਕੇਸ਼ਨ ਔਨ ਹੋ ਗਿਆ, ਅਤੇ ਬਸ ਇਹੀ ਸੀ। ਹੁਣ ਤੁਸੀਂ ਫਿਰ ਤੁਸੀਂ ਇਨਬੌਕਸ 'ਤੇ ਜਾ ਸਕਦੇ ਹੋ, ਅਤੇ ਆਪਣਾ ਆਲਰੇਡੀ ਇੱਥੇ ਫਿਰ ਤੁਹਾਨੂੰ ਜਿੱਦਾਂ ਕਿ ਮੈਂ ਕਿਹਾ ਕਿ ਮੈਨੂੰ ਪਤਾ ਨਹੀਂ ਕਾਹਤੋਂ ਇਹ ਜਰਮਨ ਦੇ ਵਿੱਚ ਜਰਮਨ ਲੈਂਗੁਏਜ ਦੇ ਵਿੱਚ ਮੈਨੂੰ ਸੈਂਡ ਕਰ ਦਿੰਦਾ, ਮੈਂ ਇੰਗਲਿਸ਼ 'ਚ ਸੈੱਟ ਕੀਤੀ ਹੈ ਆਲਰੇਡੀ। ਟਰਨ ਆਫ, ਮੈਂ ਦੇਖ ਲੈਂਦਾ ਫਿਰ ਟ੍ਰਾਂਸਲੇਟ ਇਨ ਇੰਗਲਿਸ਼। ਹੁਣ ਉਹ ਇੰਗਲਿਸ਼ ਦੇ ਵਿੱਚ ਉਹਨੇ ਮੈਨੂੰ ਦੱਸਦਾ ਜਿੱਦਾਂ ਮੈਸੇਜ ਉਹਦੇ ਵਿੱਚ ਕਿ ਤੁਹਾਡਾ 2 ਸਟੈਪ ਵੈਰੀਫਿਕੇਸ਼ਨ ਜਿਹੜਾ ਉਹ ਐਡਿਟ ਹੋ ਗਿਆ, ਅਤੇ
ਹੁਣ ਤੁਸੀਂ ਦੇਖ ਸਕਦੇ ਹੋ ਆਲਰੇਡੀ ਉਹਦੇ ਵਿੱਚ ਈਮੇਲ ਆ ਗਈ ਹੈ ਮੈਨੂੰ ਕਿ ਤੁਹਾਡਾ ਜਿਹੜਾ ਟੂ ਸਟੈਪ ਵੈਰੀਫਿਕੇਸ਼ਨ ਐਕਟੀਵੇਟ ਹੋ ਗਿਆ ਹੈ, ਬਲਾ ਬਲਾ ਬਲਾ, ਤੁਹਾਡੀ ਸਿਕਿਉਰਿਟੀ ਟੈਟ ਕਰ ਦਿੱਤੀ ਗਈ ਹੈ ਕਿ ਤੁਹਾਡੀ ਈਮੇਲ ਐਡਰੈਸ ਦੀ, ਅਤੇ ਤੁਸੀਂ ਆਪਣਾ ਹੁਣ ਯੂਜ਼ ਕਰ ਸਕਦੇ ਹੋ ਜਿੱਦਾਂ ਮਰਜ਼ੀ। ਅਤੇ ਬਾਕੀ ਕਸਟਮਾਈਜ਼ ਕਰਨ ਵਾਸਤੇ ਜੇ ਆਪਣੇ ਤੁਸੀਂ ਕਸਟਮਾਈਜ਼ ਕਰਨਾ ਚਾਹੁੰਦੇ ਹੋ ਅਤੇ ਉਹਨੂੰ ਤੁਸੀਂ ਕਸਟਮਾਈਜ਼ ਕਰ ਸਕਦੇ ਹੋ ਆਪਣੇ ਇਨਬੋਕਸ ਨੂੰ। ਆਲਰੇਡੀ ਤੁਸੀਂ ਇਨਬੋਕਸ ਦੇ ਵਿੱਚ ਜਾਣਾ, ਨੋਰਮਲ ਇਨਬੋਕਸ 'ਚ ਤੁਸੀਂ ਜਾਓਗੇ, ਆਲਰੇਡੀ ਇੱਥੇ ਸੈਟਿੰਗ ਦੇ ਵਿੱਚ ਜਾਓਗੇ, ਇਹਦੇ ਵਿੱਚ ਆਲਰੇਡੀ ਤੁਹਾਡੇ ਕੋਲ ਥੀਮ ਹੈਗੇ ਨੇ, ਤੁਸੀਂ ਵਿਊ ਆਲ ਕਰ ਸਕਦੇ ਹੋ। ਫਿਰ ਉਹਦੇ ਵਿੱਚ ਕੋਈ ਵੀ ਥੀਮ ਪਿਕਅਪ ਕਰ ਸਕਦੇ ਹੋ ਜਦੋਂ ਤੁਸੀਂ ਆਪਣੀ ਚੇਂਜ ਕਰਨੀ ਹੈ। ਬੈਕ ਸਾਈਡ ਜਿਹੜੀ ਬੈਕਗਰਾਊਂਡ ਹੁੰਦੀ ਆ ਤੁਹਾਡੇ ਸਾਹਮਣੇ ਚੇਂਜ ਹੋ ਗਈ ਆ, ਤੁਸੀਂ ਆਹ ਚੂਜ਼ ਕਰਨੀ, ਆਹ ਚੂਜ਼ ਕਰ ਸਕਦੇ ਹੋ। ਕੋਈ ਵੀ ਤੁਸੀਂ ਚੂਜ਼ ਕਰਨਾ, ਜਿਹੜਾ ਥੀਮ ਤੁਸੀਂ ਚੂਜ਼ ਕਰਨਾ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਆਲਰੇਡੀ ਚੂਜ਼ ਕਰੋ ਅਤੇ ਆਪਣੇ ਆਟੋਮੈਟਿਕਲੀ ਜਿਹੜਾ ਮਨਪਸੰਦ ਹੈ ਉਹ ਰੱਖੋ ਈਮੇਲ ਐਡਰੈਸ 'ਤੇ। ਮੈਂ ਤਾਂ ਸਿਰਫ ਲਾਈਟ ਜਿਹਾ ਜਿੱਦਾਂ ਬਲੈਕ ਦੇ ਵਿੱਚ ਰਹਿੰਦਾ ਵਾ, ਉਹਦੇ ਨਾਲ ਥੋੜ੍ਹੀ ਲਾਈਟਿੰਗ ਨਹੀਂ ਪੈਂਦੀ ਅਤੇ ਥੋੜ੍ਹਾ ਸਹੀ ਰਹਿੰਦਾ ਜੇ ਮੈਂ ਰਾਤ ਨੂੰ ਵੀ ਕੰਮ ਕਰਾਂ। ਅਤੇ ਆਈ ਥਿੰਕ ਹੋ ਗਿਆ, ਹਾਂ ਹੁਣ ਹੋ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜਾ ਬੈਕਗਰਾਊਂਡ ਹੈ ਉਹ ਚੇਂਜ ਹੋ ਗਈ ਹੈ ਅਤੇ ਤੁਸੀਂ ਹੁਣ ਆਲਰੇਡੀ ਆਪਣਾ ਯੂਜ਼ ਕਰ ਸਕਦੇ ਹੋ ਕਸਟਮਾਈਜ਼। ਅਤੇ ਚਲੋ ਇਹ ਸੀ ਵੀਡੀਓ। ਆਈ ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਜੇ ਤੁਹਾਨੂੰ ਹੋਰ ਵੀ ਸਿਕਿਉਰਿਟੀ ਪਰਪਸ ਦੇ ਵਿੱਚ ਕੁਛ ਵੀਡੀਓ ਚਾਹੀਦੀ ਹੋਵੇ, ਕੁਛ ਟੋਪਿਕ 'ਤੇ ਵੀਡੀਓਜ਼ ਚਾਹੀਦੀਆਂ ਹੋਣ, ਪਲੀਜ਼ ਮੈਨੂੰ ਕਮੈਂਟ ਕਰੋ ਅਤੇ ਕਮੈਂਟ ਦੇ ਵਿੱਚ ਦੱਸੋ ਕਿ ਟੋਪਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੈ। ਮੈਂ ਉਸ ਟੋਪਿਕ 'ਤੇ ਤੁਹਾਨੂੰ ਵੀਡੀਓ ਬਣਾ ਕੇ ਪ੍ਰੋਵਾਈਡ ਕਰਾਂਗਾ। ਬਾਕੀ ਇੱਦਾਂ ਹੀ ਮੇਰੇ ਚੈਨਲ 'ਤੇ ਬਣੇ ਰਹੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਨੂੰ ਵੀ ਬਹੁਤ ਬਹੁਤ ਜ਼ਿਆਦਾ ਥੈਂਕਸ। ਤੁਹਾਡਾ ਪਿਆਰ ਇੱਦਾਂ ਹੀ ਬਣਿਆ ਰਹੇ ਅਤੇ ਇੱਦਾਂ ਹੀ ਤੁਸੀਂ ਮੋਟੀਵੇਟ ਕਰਦੇ ਰਹੋ। ਅਤੇ ਆਈ ਹੋਪ ਤੁਹਾਨੂੰ ਸਾਰੀਆਂ ਵੀਡੀਓ ਪਸੰਦ ਆਉਣਗੀਆਂ। ਅਤੇ ਚਲੋ ਹੁਣ ਅਸੀਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਜਿਸ ਟੋਪਿਕ 'ਤੇ ਵੀ ਤੁਸੀਂ ਮੈਨੂੰ ਕਮੈਂਟ ਕਰੋਗੇ ਫਿਰ ਅਗਲੀ ਵੀਡੀਓ ਮੈਂ ਉਹ ਟੋਪਿਕ 'ਤੇ ਬਣਾਈ ਜਾਏਗੀ। ਸਾਰਿਆਂ ਨੂੰ ਪਿਆਰ ਭਰੀ ਫਿਰ ਤੋਂ ਸਤਿ ਸ਼੍ਰੀ ਅਕਾਲ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਅਤੇ ਲਾਈਕ ਐਂਡ ਸ਼ੇਅਰ ਕਰੋ ਆਪਣੀ ਫੈਮਿਲੀ ਅਤੇ ਆਪਣੇ ਫਰੈਂਡਸ ਨਾਲ, ਤਾਂ ਕਿ ਉਹਨਾਂ ਨੂੰ ਵੀ ਇਨਫੋਰਮੇਟਿਵ ਵੀਡੀਓ ਜਿਹੜੀਆਂ ਦੇਖ ਸਕਣ, ਉਹ ਵੀ ਉਹਨਾਂ ਨੂੰ ਵੀ ਇਨਫੋਰਮੇਸ਼ਨ ਵੀਡੀਓ ਮਿਲ ਸਕਣ। ਅਤੇ ਸਾਰਿਆਂ ਨੂੰ ਪਿਆਰ ਭਰੀ ਫਿਰ ਤੋਂ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਅਸੀਂ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ।